ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਡਾਇਲਜ ਲਰਨਿੰਗ ਪੁਆਇੰਟ ਦੇ ਉੱਪਰ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਅੱਗੇ ਕੰਟੀਨਿਊ ਕਰ ਰਹੇ ਹਾਂ ਪਿਛਲੇ ਲੈਕਚਰ ਨੂੰ ਪੰਜਾਬੀ ਦੇ, ਜਿਸ ਦੇ ਵਿੱਚ ਅਸੀਂ ਵਿਸ਼ਰਾਮ ਚਿੰਨ੍ਹ ਕਰ ਚੁੱਕੇ ਸੀਗੇ ਕੁਝ ਕੁ ਜਿਹੜੇ ਉਹ ਰਹਿ ਗਏ ਸੀ। ਸੋ ਅਸੀਂ ਹੁਣ ਜਿਹੜਾ ਅੱਗੇ ਸ਼ੁਰੂ ਕਰ ਰਹੇ ਹਾਂ ਉਹ ਹੈ ਦੋ ਬਿੰਦੀ ਡੈਸ਼ ਤੋਂ। ਉਸ ਤੋਂ ਪਹਿਲਾਂ ਅਸੀਂ ਦੋ ਬਿੰਦੀ ਕਰ ਚੁੱਕੇ ਸੀ। ਦੋ ਬਿੰਦੀ ਜਿਹੜੀ ਇਹ ਦੱਸ ਦੇਣਾ ਚਾਹੁੰਦਾ ਕਿ ਦੋ ਬਿੰਦੀ ਆਵਲੀ ਹੁੰਦੀ ਹੈ, ਜਾਂ ਮੈਂ ਇਸ ਨੂੰ ਥੋੜ੍ਹਾ ਹੋਰ ਵੱਡਾ ਕਰਾਂ ਅਗਰ ਮੈਂ ਸਾਈਜ਼ ਨੂੰ। ਸੋ ਦੋ ਬਿੰਦੀ ਅਸੀਂ ਇਸ ਨੂੰ ਕਹਿ ਦਿੰਦੇ ਹਾਂ, ਔਰ ਦੋ ਬਿੰਦੀ ਡੈਸ਼ ਅਸੀਂ ਜਿਹੜਾ ਉਹ ਹੁਣ ਕਰਨ ਜਾ ਰਹੇ ਹਾਂ। ਸੋ ਦੋ ਬਿੰਦੀ ਡੈਸ਼ ਇੱਦਾਂ ਹੈ ਕਿ ਦੋ ਬਿੰਦੀ ਪਾ ਕੇ ਇੱਕ ਡੈਸ਼ ਆ ਜਾਏਗਾ। ਸੋ ਇਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਲਗਭਗ ਦੋ ਬਿੰਦੀ ਊੜਾ ਐੜਾ ਐੜੀ ਤੇ ਵਾਲੀ ਹੀ ਹੈ। ਮਤਲਬ ਜਿਵੇਂ ਕਿ ਇਸ ਦੀ ਵਰਤੋਂ ਕੋਈ ਬਹੁਤ ਜ਼ਿਆਦਾ ਨਹੀਂ ਆਉਂਦੀ ਗੀ, ਸਿਰਫ ਦੱਸਣ ਦੇ ਲਈ ਹੁੰਦੀ ਹੈ ਕਿ ਇਸ ਤਰੀਕੇ ਨਾਲ ਅਸੀਂ ਜਦੋਂ ਕੋਈ ਚੀਜ਼ ਲਿਖ ਦਿੰਦੇ ਹਾਂ। ਸੋ ਊੜਾ ਐੜਾ ਐੜੀ ਤੇ ਵਾਲੀ ਹੈ। ਊੜਾ ਐੜਾ ਐੜੀ ਮੈਂ ਇੱਥੇ ਦਿਖਾ ਦਿੰਦਾ, ਜਿਵੇਂ ਆਹ ਸੀਗੀ ਊੜਾ ਐੜਾ ਤੇ ਈੜੀ ਇੱਥੇ ਸਮਝਾਏ ਗਏ ਸੀ। ਪਿਛਲੀ ਵੀਡੀਓ ਜਿਹੜੀ ਤੁਸੀਂ ਦੇਖੋਗੇ ਉੱਥੇ ਦੋ ਬਿੰਦੀ ਦੇ ਜਿਹੜੇ ਊੜਾ ਐੜਾ ਤੇ ਈੜੀ ਸੀਗੇ, ਇਹਨਾਂ ਦੇ ਵਿੱਚ ਵੀ ਅਸੀਂ ਵਰਤ ਸਕਦੇ ਹਾਂ। ਜਿਵੇਂ ਅਸੀਂ ਕੋਈ ਵੀ ਚੀਜ਼ ਦੇ ਵਿੱਚ ਦੋ ਬਿੰਦੀ ਲਾਉਣੀ ਹੈ ਤਾਂ ਅਸੀਂ ਦੋ ਬਿੰਦੀ ਡੈਸ਼ ਵੀ ਲਗਾ ਸਕਦੇ ਹਾਂ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆਉਂਦਾ। ਸੋ ਦੋ ਬਿੰਦੀ ਤੇ ਦੋ ਬਿੰਦੀ ਡੈਸ਼ ਸੇਮ ਚੀਜ਼ ਹੈ। ਉਸ ਤੋਂ ਬਾਅਦ ਹੈ ਜੋੜਨੀ। ਸੋ ਜੋੜਨੀ ਦਾ ਅਰਥ ਹੈ ਜੋੜਨ ਵਾਲੀ, ਜਿਹੜੀ ਜੋੜਦੀ ਹੈ ਦੋ ਚੀਜ਼ਾਂ ਨੂੰ। ਇਹ ਚਿੰਨ੍ਹ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਾਉਂਦਾ, ਜਿਵੇਂ ਚਾਹ ਪਾਣੀ, ਪੜ੍ਹਾਈ ਲਿਖਾਈ ਆਦਿ। ਸੋ ਇਹ ਜੋੜਨੀ ਹੁੰਦੀ ਹੈ। ਜੋੜਨੀ ਦੀ ਵਰਤੋਂ ਦੀਆਂ ਕੁਝ ਉਦਾਹਰਨਾਂ ਹੋਰ ਵੀ ਨੇ, ਜਿਵੇਂ ਘਿਓ ਖਿਚੜੀ, ਦਾਲ ਫੁਲਕਾ, ਖਾਣ ਪੀਣ, ਹੱਥ ਪੈਰ। ਇਹਨਾਂ ਸ਼ਬਦਾਂ ਵਿੱਚ ਜੋੜਨੀ ਤੇ ਜਾਂ ਅਤੇ ਸ਼ਬਦ ਦਾ ਕੰਮ ਦਿੰਦੀ ਹੈ। ਮਤਲਬ ਅਤੇ ਸ਼ਬਦਾਂ ਦਾ ਕੰਮ ਜਿਹੜਾ ਉਹ ਅਸੀਂ ਜੋੜਨੀ ਤੋਂ ਲੈ ਸਕਦੇ। ਨਾਲ ਹੀ ਦੋ ਸ਼ਬਦਾਂ ਨੂੰ ਜੋੜ ਵੀ ਦਿੰਦੀ ਹੈ। ਜੋੜਨੀ ਤੋਂ ਬਿਨਾਂ ਇਹ ਸ਼ਬਦ ਇਸ ਤਰ੍ਹਾਂ ਲਿਖੇ ਜਾਣੇ ਸਨ: ਘਿਓ ਤੇ ਖਿਚੜੀ, ਦਾਲ ਤੇ ਫੁਲਕਾ, ਖਾਣ ਤੇ ਪੀਣ, ਹੱਥ ਤੇ ਪੈਰ। ਸੋ ਅਸੀਂ ਉਸ ਨੂੰ ਇੱਦਾਂ ਵੀ ਲਿਖ ਸਕਦੇ ਹਾਂ। ਠੀਕ ਹੈ ਜੀ। ਸੋ ਐੜਾ ਸ਼ਬਦ ਜੋ ਹੈ ਉਹ ਸ਼ਬਦ ਜੋੜ, ਜਨਮ ਮਿਤੀ, ਬੁੱਤ ਪੂਜਾ, ਹੱਥ ਘੜੀ ਜਿਹੇ ਸ਼ਬਦਾਂ ਵਿੱਚ ਜੋੜਨੀ ਦਾ, ਦੇ, ਦੀ ਸੰਬੰਧਕ ਦਾ ਕੰਮ ਵੀ ਕਰ ਜਾਂਦੀ ਹੈ। ਸੋ ਜੋੜਨੀ ਨਾ ਲੱਗਣ ਦੀ ਹਾਲਤ 'ਚ ਇਹ ਸ਼ਬਦ ਪੂਰੇ ਇਸ ਤਰ੍ਹਾਂ ਲਿਖੇ ਜਾਣੇ ਸੀ: ਸ਼ਬਦ ਦੇ ਜੋੜ, ਜਨਮ ਦੀ ਮਿਤੀ, ਬੁੱਤ ਦੀ ਪੂਜਾ, ਹੱਥ ਦੀ ਘੜੀ। ਸੋ ਇਸ ਕਰਕੇ ਨਾ ਸੋ ਈੜੀ ਦੇ ਵਿੱਚ ਸਮਝਾਇਆ ਗਿਆ ਕਿ ਇੱਕੋ ਅਰਥ ਵਾਲੇ ਦੋ ਸ਼ਬਦਾਂ ਅਤੇ ਵਿਰੋਧੀ ਅਰਥਾਂ ਵਾਲੇ ਸ਼ਬਦਾਂ ਵਿਚਾਲੇ ਵੀ ਜੋੜਨੀ ਲੱਗਦੀ, ਜਿਵੇਂ ਸਾਧ ਸੰਤ, ਲਾਲ ਸੂਹਾ, ਕੰਮਕਾਰ, ਚਿੱਟਾ ਦੁੱਧ, ਰੋਟੀ ਟੁੱਕ। ਇੱਕੋ ਅਰਥ ਵਾਲੇ ਸ਼ਬਦ ਨੇ। ਊਚ ਨੀਚ, ਚੰਗਾ ਮੰਦਾ, ਦੂਰ ਨੇੜੇ, ਦੁੱਖ ਸੁੱਖ, ਨਿੱਕਾ ਮੋਟਾ, ਇਹ ਵਿਰੋਧੀ ਸ਼ਬਦ। ਸੋ ਇੱਦਾਂ ਵੀ ਜਿਹੜੀ ਇਹ ਜੋੜਨੀ ਦਾ ਯੂਜ਼ ਕੀਤਾ ਜਾਂਦਾ। ਉਸ ਤੋਂ ਬਾਅਦ ਇੱਕ ਹੀ ਸ਼ਬਦ ਦੇ ਦੁਹਰਾਅ ਵਿਚਾਲੇ ਵੀ ਜੋੜਨੀ ਲੱਗ ਜਾਂਦੀ ਹੈ, ਜਿਵੇਂ ਦੋ ਦੋ ਦੀਆਂ ਲਾਈਨਾਂ ਵਿੱਚ ਚੱਲੋ। ਸੋ ਇਸ ਤਰੀਕੇ ਨਾਲ ਵੀ ਅਸੀਂ ਲਿਖ ਸਕਦੇ ਹਾਂ ਇਸ ਨੂੰ। ਠੀਕ ਹੈ ਜੀ। ਜਿਵੇਂ ਘਰ ਘਰ ਜਾ ਕੇ ਸੱਦਾ ਪੱਤਰ ਦਿਓ। ਸੋ ਘਰ ਘਰ, ਇਸ ਤਰੀਕੇ ਨਾਲ ਅਸੀਂ ਇਹਦੇ ਵਿੱਚ ਜੋੜਨੀ ਲਾ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਨੈਕਸਟ ਪੜ੍ਹਦੇ ਹਾਂ ਕਿ ਸ਼ਬਦਾਂ ਦੇ ਅਜਿਹੇ ਜੋੜੇ ਜਿਨ੍ਹਾਂ ਵਿੱਚੋਂ ਇੱਕ ਨਿਰਾਰਥਕ ਹੋਵੇ ਦੇ ਵਿਚਕਾਰ ਜੋੜ ਨਹੀਂ ਲੱਗਦੀ। ਨਿਰਾਰਥਕ ਮਤਲਬ ਜਿਹਦਾ ਕੋਈ ਅਰਥ ਨਾ ਹੋਵੇ, ਜਿਵੇਂ ਉਗੜ ਦੁਗੜੇ, ਨੇੜੇ ਤੇੜੇ, ਚਾਹ ਚੂਹ, ਪਾਣੀ ਧਾਣੀ, ਲਾਗੇ ਚਾਗੇ। ਜਿਵੇਂ ਇੱਥੇ ਦੁਗੜੇ ਦਾ, ਤੇੜੇ ਦਾ, ਚੂਹ ਦਾ ਅਤੇ ਧਾਣੀ ਦਾ, ਚਾਗੇ ਦਾ, ਇਹਨਾਂ ਦਾ ਕੋਈ ਅਰਥ ਨਹੀਂ ਹੁੰਦਾ। ਸੋ ਇਸ ਤਰੀਕੇ ਨਾਲ ਵੀ ਅਸੀਂ ਲਗਾ ਸਕਦੇ ਹਾਂ। ਉਸ ਤੋਂ ਬਾਅਦ ਮੁੱਖ ਤੌਰ 'ਤੇ ਇਹ ਕਿਹਾ ਜਾ ਸਕਦਾ ਕਿ ਜੋੜਨੀ ਉਹਨਾਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਵਿਚਕਾਰ ਲੱਗਦੀ ਹੈ ਜਿਹੜੇ ਜੁੜ ਕੇ ਅਰਥ ਵਜੋਂ ਇੱਕ ਸ਼ਬਦ ਬਣਾਉਂਦੇ ਨੇ। ਸੋ ਜੋੜਨੀ ਜ਼ਿਆਦਾਤਰ ਇਹ ਹੁੰਦੀ ਹੈ ਕਿ ਜਿਹੜੇ ਮਿਲ ਕੇ ਇੱਕ ਸ਼ਬਦ ਬਣਾ ਦੇਣ। ਸੋ ਉਸ ਦੇ ਵਿਚਕਾਰ ਜੋ ਲੱਗਦਾ ਉਸ ਨੂੰ ਜੋੜਨੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਸੋ ਅਸੀਂ ਅੱਗੇ ਦੇਖਦੇ ਹਾਂ